असलामुअलैकुम की हाल चाल मेरे वीरो मित्रों भैन भाइयों सारे उम्मीद करता तुम जिते जिते भी हो सारे ठीक ठाक होवोगे। अज के इस नवे ब्लॉग के नाल मैं हाजिर हाँ तो उम्मीद करता तुम्हें पसंद आएगा मेरे ब्लॉग नूं एंड तक देखो। ओ देखो जी चाचा चाह बनाई जाता जे इन होर कोई काम नहीं नाले काम कराउण डिया इतने नाले कोखा खोलिया चाह वाला है वेखो ये काम चाहवे चाह पीनी हो खोखा है अब्दुल्ला गार्डन ठीक है 583 डी दे वेच ते चाह बड़ी सुचण पिया जी तुहानू हाँ जी इलायची गुड़ पा के इलायचिया फिर बेच फकी मूज खंग खूज छुट गए हाँ जी अज वीवर बत्ती बंद सी जिनी वजह तो फिर असी थोड़ी अज इंजॉयमेंट भी कर रहे हैं तो सोचा गया थोड़ी वीडियो एंटरटेनमेंट हो जाए साढ़ा इतने बिल्डिंग लैन का काम है सारा आ टैल शैल जी मैं लाई है देखो सही लगी है कि गलती कताई दस दौ ठीक है आते साई एक साडा साई भोडा साई कुकड़ भोडा कुकड़ तुम आने अच किसी ने भोडा कुकड़ वेख्या ए वालों साई दे वालों ए मुंडा साड़ा लक्कड़ वाला सामने ए वाला ते ओ एक जमूरा आ रहा जे ठीक है एदा नाम जे आप सुच रोटी नहीं खांदा रोटी जाके बाजारो ते लंगर मिलना उत्थे खानी है हुण चलने असीं छत दे उत्ते पहले ग्राउंड ते तुहानूं उहदा विज़िट कराउंदे आ ते ऐ भाई साडी सीढ़ी इत्थे दी उपर जावांगे एक बैकग्राउंड ते भी सीढ़ी है उधर दी वापस आवांगे रंग मारन डे इन्हें बैठे खलोते हैं इन्हें भी होर कोई काम नहीं आया फिर हां जी फकी बेचते ने अपने इतना बना लेनी इन्हें होर घड़ी इन्हें कहना फकी मूह च खंग खूह हां मगर इन्हें खोता भी टोए च पा देना है ये तुसी आ वेख सकदे काम हो रहा बड़ा वीआईपी क्लास दा 2.5 साल हो गए ने हैं हां जी हुण असीं चलांगे जी व्यूअर्स उपर हुण असीं सा चलने आ साईं वाले काम ते साईं नूं कहिंदे ना ए जी साडा ब्रिज वा ठीक है जमीन हां जी 2-1 दा बना लो हाँ जी बस ठीक है हूँ मैं तुम पहले अपना कप बखाना है वाशरूम है जी हेरा ही होगा इतने नजर आया है मोटिव यानी कि फीचर वाल कह सकते एक बड़ा वीआईपी डिजाइन अस बनाया थी ठीक है तो इस तो बाद फिर आ जी दरवाजा है टाइलां लगियां यहाँ निछ इतने लगेगी जी ताड़ी दरवाजा इसका इतने लगेगी ताड़ी वेंटी का स्लैब पेगी फिर हम असि चलने जी साई वाल साई मार रहा जी रंग इन कोई काम नहीं रंग मार छड़ता बस है सिगरटा पीछन नहीं रंग मार छड़ना हां वेखो जिन्ने स्टाजी काम कराना है मैं ना कोई रास्ता ना करे हां वेख्या ना सही क्या सीधा ठेकेदार ना करे हां वेखो जी रंग आ इहदा कंटेनर इन्होंने रूम बनाया जी ड्रेसिंग रूम ठीक है साडे काम दे विच भी एक डिजाइन दे विच शामिल सी ड्रेसिंग है अंदर रंग भरवा रहे सिक्योर कर रहे नु ठीक है ना ते हुण असि चलने जी छत ते ਹੁਣ ਅਸੀਂ ਚੱਲ ਰਹੇ ਜੀ ਛੱਤ ਤੇ ਸਾਡੇ ਇਰਫਾਨ ਭਾਈ ਸੀ ਇੱਥੇ ਆਏ ਕਾ ਮਿਸਤਰੀ ਭਾਈ ਨੇ ਇੱਕ ਨੂੰ ਮਿਸਤਰੀ ਭਾਈ ਜਾ ਰਿਹਾ ਇਹ ਵੀ ਸਾਡੇ ਮਿਸਤਰੀ ਭਾਈ ਨੇ ਮੈਂ ਥੱਲੇ ਦੇਖ ਮੈਂ ਥੱਲੇ ਖਲੋਤਾ ਹੀ ਉਹ ਦੇਖ ਮੈਂ ਸੋਚਿਆ ਅੱਜ ਥੋੜੀ ਐਂਟਰਟੇਨਮੈਂਟ ਹੋ ਜਾ ਸ਼ੁਗਰ ਮੇਲਾ ਵੀ ਹੋ ਜਾ ਅੱਜ ਕੰਮ ਤੇ ਬੱਤੀ ਮਾਨ ਸੀ ਤੇ ਚਲੋ ਨਾਲ ਨਾਲ ਫਿਰ ਇਹ ਵੀ ਤੁਹਾਨੂੰ ਪਤਾ ਇੰਜੋਏ ਵੀ ਹੁੰਦਾ ਬਸ ਐਵੇਂ ਖਲੋਤੇ ਖਲੋਤੇ ਵੀਡੀਓ ਜ਼ਿਹਨ ਆਇਆ ਮੈਂ ਕਿਹਾ ਵੀਡੀਓ ਬਣਾ ਲਈਏ ਇਹ ਭਾਈ ਵੀ ਅਗਰ ਕਿਸੇ ਨੇ ਕੰਮ ਨਾ ਕਰਾਉਣਾ ਹੋ ਜਿਹਨਾਂ ਨੇ ਰਾਬਤਾ ਕਰਨਾ ਇਹ ਮਸਜਿਦਾਂ ਮੁਸਜਿਦਾਂ ਨਹੀਂ ਕੰਮ ਕਰਦੇ ਸਿਰਫ ਪੈਸੇ ਫੇਰ ਤੋਂ ਕਿਹੜੀ ਹਾਈ ਜੁੜੀ ਲਾ ਆਉਂਦੇ ਹੁਣ ਚੱਲ ਲੈਂਦੇ ਸੀ ਉਤਲੀ ਛੱਤ ਤੇ ਟਾਪ ਫਲੋਰ ਤੇ ਜਿਹੜਾ ਸਰਵੈਂਟ ਰੂਮ ਗੁੱਸਾ ਨਹੀਂ ਕਰਨਾ ਭਾਜੀ ਮੈਂ ਤੁਹਾਨੂੰ ਇੱਕ ਨੇਮਨ ਕਰ ਰਿਹਾ ਭਾਜੀ ਇਹਨਾਂ ਗੁੱਸਾ ਕਰਦੇ ਜੀ ਮੈਂ ਕਿਹਾ ਗੁੱਸਾ ਨਹੀਂ ਕਰਨਾ ਤੇ ਕੋਈ ਗੱਲ ਨਹੀਂ ਅਰੇ ਗੁੱਸਾ ਕਰ ਤਾਂ ਕਰਨਾ ਮੈਂ ਕਿਹਾ ਅੱਛੀ ਗੱਲ ਹੈ ਗੁੱਸਾ ਕਰਨਾ ਵੀ ਨਹੀਂ ਚਾਹੀਦਾ ਲਓ ਜੀ ਹੁਣ ਚੱਲਦੇ ਹਾਂ ਉੱਪਰ ਇੱਕ ਬੈਡਰੂਮ ਹੈ ਜੀ ਇਹਨਾਂ ਦਾ ਅੰਦਰ ਜਿਹੜਾ ਰੰਗ ਰੂਪ ਦਾ ਸਮਾਨ ਪਿਆ ਹੋਇਆ ਪੁਰਾਣਾ ਨਵਾਂ ਸਾਰੇ ਦਾ ਬਹੁਤਾ ਘੱਟ ਰੱਖਿਆ ਇੱਕ ਹੈ ਵਾਸ਼ਰੂਮ ਹੈ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਦੇਖੋ ਵਾਸ਼ਰੂਮ ਦਾ ਟਾਇਲਾਂ ਟੁਇਲਾਂ ਜਿੰਨੀਆਂ ਵੀ ਸਾਰਾ ਮੈਂ ਲਾਈਆਂ ਵਾ ਲੇਕਿਨ ਮੈਨੂੰ ਇੱਕ
ਡਿਜ਼ਾਈਨਰ ਨੇ ਡਿਜ਼ਾਈਨ ਦੇ ਦਿੱਤਾ ਸੀ ਕਿ ਇਸ ਤਰ੍ਹਾਂ ਲਾਣੀਆਂ। ਮੇਰਾ ਇੱਥੇ ਕਾਫੀ ਝਗੜਾ ਵੀ ਹੁੰਦਾ ਰਿਹਾ ਵੀ ਯਾਰ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ, ਲੇਕਿਨ ਕੰਮ ਅਸੀਂ ਵੀ ਆਈ ਪੀ ਕੀਤਾ। ਅਗਰ ਕਿਸੇ ਭਾਈ ਨੇ ਮਕਾਨ ਲੈਣਾ ਹੋਵੇ ਤਾਂ ਵੀ ਰਾਤ ਦਿੱਤੀ, ਇਹਦਾ ਮਕਾਨ ਬਹੁਤ ਮਹਿੰਗਾ, ਕੁਛ 25-30 ਕਰੋੜ ਦਾ ਵਿਕਣਾ, ਬਹੁਤ ਮਹਿੰਗਾ। ਇਹ ਕੰਮ ਹੁਣ ਅਸੀਂ ਚੱਲਦੇ ਹਾਂ ਦੂਜੇ ਪਾਸੇ ਦੀ ਬੈਂਕ 'ਚ, ਅਤੇ ਇਹ ਇਹਦਾ ਟੈਰਸ ਤੁਸੀਂ ਦੇਖ ਸਕਦੇ ਹੋ, ਠੀਕ ਆ, ਇਹ ਟੈਰਸ ਆ ਅਤੇ ਪਲਾਂਟਰ ਪਲੂੰਟਰ ਹੁਣ ਅਸੀਂ ਉੱਪਰ ਚੱਲੇ ਛੱਤ 'ਤੇ ਪਹਿਲੇ ਬਹਿੰਦੇ ਹਾਂ, ਫਿਰ ਅਗਲੇ ਵਾਰੀ ਥੱਲੇ ਆਵਾਂਗੇ ਵਾਸ਼ਰੂਮ ਦੇਖਣ। ਜਾਂ ਪਹਿਲੇ ਵਾਸ਼ਰੂਮ ਵਿਖਾ ਹੀ ਦਈਏ ਤੁਹਾਨੂੰ। ਬੈੱਡ ਆ, ਇਹਦੇ ਦਰਵਾਜ਼ੇ ਨੇ ਬੜੇ ਵੀ ਆਈ ਪੀ ਕਿਸਮ ਦੇ, ਇਹ ਦੇਖ ਸਕਦੇ ਹੋ, ਆਹ ਬਲਾਕ ਲਾਏ ਲੇਕਿਨ ਪੈਕ ਕੀਤੇ ਹੋਏ ਤਾਂ ਕਿ ਘੱਟਾ ਮਿੱਟੀ ਨਾ ਜਾਏ, ਕਿਉਂਕਿ ਇਸੇ ਤਰੀਕੇ ਨਾਲ ਰਹਿਣੇ ਨੇ ਇਹਨਾਂ ਨੂੰ, ਇਸ ਤਰੀਕੇ ਨਾਲ ਅਸੀਂ ਕਰਨਾ ਹੈ ਡਿਜ਼ਾਇਨ ਰੱਖਿਆ ਡਿਜ਼ਾਇਨ 'ਚ। ਇਹ ਵੀ ਇਹਦਾ ਵਾਸ਼ਰੂਮ ਦਾ ਡਿਜ਼ਾਇਨ ਬੜਾ ਖੂਬਸੂਰਤ, ਮੇਨ ਡੋਰ ਦਾ ਪਰੇ ਲੇਕਿਨ ਇੱਧਰ ਦੀ ਆਏ ਹਾਂ। ਇਹ ਜੀ ਅਲਮਾਰੀਆਂ ਦਾ ਕੋਸ਼ਿਸ਼ ਕੀਤੀ ਹੋਈ ਹੈ ਦੀ ਲੈਦਰ ਦੀ, ਠੀਕ ਹੈ। ਇਹ ਇੱਥੇ ਵੈਂਟੀਆਂ ਵਗੈਰਾ ਲੱਗਣਗੀਆਂ, ਅਤੇ ਇਹ ਵਾਲਾ ਵਾਸ਼ਰੂਮ ਹੈ ਜੀ, ਫਲੋਰ ਵਾਲ ਜਿਹੜੇ ਫਲੋਰ ਆ ਬਹੁਤ ਅੱਛਾ ਇੱਥੇ। ਇੱਥੇ ਨਾ ਹਲੇ ਬਹੁਤ ਵੀ ਆਈ ਪੀ ਕੰਮ ਹੋਣਾ, ਬਹੁਤ ਵੀ ਆਈ ਪੀ ਟੱਪ ਲੱਗਣੇ ਨੇ ਪੂਰੇ ਖੁੜਾਕ ਦੇ ਨਾਲ, ਅੱਜ ਕੱਲ੍ਹ ਤਾਂ ਵੀ ਆਈ ਪੀ ਮਾਹੌਲ ਚੱਲੇਗਾ, ਠੀਕ ਹੈ, ਨਹਾਉਣ ਧੋਣ ਦੇ ਮਾਮਲੇ ਦਾ, ਖਿੜਕੀ, ਫਿਰ ਇਹਦਾ ਸ਼ਾਵਰ ਜਿਹੜਾ ਕੈਬਨੇ। ਇੱਕ ਹੋਰ ਮਜ਼ੇ ਦੀ ਗੱਲ ਦੱਸਾਂ, ਆਹ ਜਿਹੜੀ ਤੁਹਾਨੂੰ ਝੜੀ ਨਜ਼ਰ ਆ ਰਹੀ ਨਾ, ਇਹਦੇ ਵਿੱਚ ਸ਼ੀਸ਼ਾ ਐਡਜਸਟ ਹੋਣਾ, ਯਾਨੀ ਕਿ ਕੈਬਨ ਸ਼ਾਵਰ ਬਣੇਗਾ। ਇਹ ਸ਼ਾਵਰ ਆ, ਇਹਦੀ ਸੀਲਿੰਗ ਵੀ ਕਰਵਾਉਂਦੇ, ਸਿੰਪਲ ਜਿਹੀ ਸੀਲਿੰਗ ਆ ਬਸ। ਹੁਣ ਅਸੀਂ ਚੱਲਦੇ ਹਾਂ ਉੱਪਰ, ਲੇਕਿਨ ਘਰ ਮਾਸ਼ਾਅੱਲਾ ਅੱਛਾ ਡਿਜ਼ਾਇਨ ਕੀਤਾ ਹੈ, ਲਾਹੌਰ ਦੇ ਸੀ ਆਰਕੀਟੈਕਟ ਡਿਜ਼ਾਇਨ, ਉਹ ਬਸ ਲੰਮ ਚੌੜੀ ਹੈ ਕੰਮ, ਉਹ ਕੰਮ ਥੋੜ੍ਹਾ ਘੱਟ ਦੇ ਕਰਾ ਦਿੰਦੇ ਨੇ। ਆਹ ਵਾਸ਼ਰੂਮ 'ਚ ਜਿਹੜਾ ਟੱਪ ਲੱਗਣਾ ਉਹ ਪਿਆ ਹੋਇਆ ਵਾ। ਹੁਣ ਅਸੀਂ ਚੱਲਦੇ ਹਾਂ ਉੱਤਲੇ ਫਲੋਰ 'ਚ, ਇੱਥੇ ਤੁਹਾਨੂੰ ਇੱਕ ਬਿਜਲੀ ਵਾਲਾ ਵੀ ਭਾਈ ਯੂਨਸ ਉਹ ਵੀ ਮੰਨਦੇ, ਉਹਦਾ ਵੀ ਤੁਹਾਨੂੰ ਜੁੜਦੇ ਹਾਂ। ਇਹ ਇੱਕ ਸੀੜੀ ਜਿਹੜੀ ਆਊਟਪੁੱਟ ਜਿਹੜੀ ਤੁਸੀਂ ਕਹਿ ਸਕਦੇ ਸਰਵੈਂਟ, ਅਤੇ ਉੱਪਰ ਇਹਦਾ ਸਰਵੈਂਟ ਏਰੀਆ ਬਣਾ ਦਿੱਤਾ ਸੀ। ਹੁਣ ਅਸੀਂ ਚੱਲਦੇ ਹਾਂ, ਉਹ ਮੈਮਰੀ ਵੀ ਮੁੱਕਣ ਵਾਲੀ, ਉਹ ਦਬਦਾ ਮੈਮਰੀ ਵਿੱਚ ਹੀ ਕਰ ਲਓ, ਠਹਿਰ ਜਾ ਠਹਿਰ ਲਓ ਜੀ। ਅਸੀਂ ਆ ਗਏ ਫਿਰ ਵਾਪਸ, ਜਿਹੜੀ ਸੀ ਮੋਬਾਈਲ ਦੀ ਮੈਮਰੀ ਉਹ ਹੋ ਗਈ ਸੀ ਫੁੱਲ, ਮੈਂ ਸਾਰਾ ਡਾਟਾ ਜਿੰਨਾ ਸੀ OTG 'ਚ ਟ੍ਰਾਂਸਫਰ ਕੀਤਾ, ਤਾਂ ਹੁਣ ਮੈਮਰੀ ਫਿਰ ਜਿਹੜੀ ਹੈ ਉਹ ਕਲੀਨ ਕਰਕੇ ਅਤੇ ਵਾਪਸ ਆ ਗਏ। ਚਲੋ ਉੱਪਰ ਜਾ ਕੇ ਉੱਥੋਂ ਜੀ ਵਾਪਸ ਆ ਗਏ। ਇਹ ਸੀਡੀ ਸਟੇਅਰ ਜਿਹੜੀ ਹੈ ਲੋਹੇ ਦੀ, ਸਾਰੀ ਮੈਟਲ ਦੀ ਤਿਆਰ ਕੀਤੀ ਆ, ਸਾਈਡ ਦੀ ਲਾਈ ਹੋਈ ਛੱਡ ਦੀ, ਪਰ ਗ੍ਰਿਲ ਦੀ ਗ੍ਰਿਲ ਵਾਸਤੇ ਵੈਸੇ ਨਹੀਂ। ਹੁਣ ਇਹ ਜਿਹੜਾ ਸੀ ਏਰੀਆ ਸਰਵੈਂਟ ਵਾਲਾ, ਸਰਵੈਂਟ ਰੂਮ ਜਿਹੜੀ ਜਿੱਥੇ ਉਹਨਾਂ ਦੇ ਜਿਹੜੇ ਗਾਰਡ ਵਗੈਰਾ ਹੋ ਰਹੇ ਨੇ, ਇਹ ਅਲਮਾਰੀਆਂ, ਇੱਥੇ ਵੀ ਦੋ ਰੂਮ ਦਿੱਤੇ ਗਏ ਨੇ, ਅਤੇ ਇਹ ਕਿਚਨ ਆ ਓਪਨ, ਠੀਕ ਹੈ। ਇੱਥੇ ਹਜੇ ਕੰਮ ਕਾਫੀ ਜਿਹੜਾ ਪਿਆ ਹੋਇਆ ਵਾ, ਐਂ ਪਿਛਲੀ ਸਾਈਡ ਨੂੰ ਤੁਸੀਂ ਦੇਖਿਆ ਤਾਂ ਕੰਮ ਚੱਲ ਰਿਹਾ ਇੱਕ, ਠੀਕ ਆ। ਇਹ ਹੁਣ ਸ਼ਟਰ ਵਗੈਰਾ ਕਰਦੇ ਗਏ ਲੱਕੜੀ ਵਾਲੇ ਵਿਚਾਰੇ, ਇੱਥੇ ਸਾਰੀ ਕੰਕਰੀਟ ਵਰਕ ਹੋਣਾ, ਕੰਕਰੀਟ ਦੀ ਭਰਾਈ ਹੋਣੀ, ਠੀਕ ਹੈ। ਅਤੇ ਇਹ ਹੁਣ ਜਿਹੜਾ ਇਹ ਵਾਸ਼ਰੂਮ ਤੁਹਾਨੂੰ ਦਿਖਾਵਾਂ, ਬਹੁਤ ਹੀ ਬਹੁਤ ਹੀ ਬਹੁਤ ਹੀ ਖੂਬਸੂਰਤ, ਛੱਡ ਹੀ ਗੱਲਾਂ ਦਿਓ। ਇਹ ਵੀ ਮੈਂ ਲਾਇਆ ਛੋਟੀ ਛੋਟੀ ਟਾਇਲ ਆ, 2 ਇੰਚ ਬਾਈ 8 ਇੰਚ ਦੀ, ਕਿਆ ਹੀ ਕਮਾਲ ਦੀ ਟਾਇਲ ਆ, ਮੈਂ ਕਹਿੰਦਾ ਅਖੀਰ ਹੋ ਗਈ ਵਾਸ਼ਰੂਮ ਦੀ। ਇਹਦਾ ਵੀ ਇਨਸ਼ਾਅੱਲਾ ਮੇਰਾ ਜਿਹੜਾ ਦੂਜਾ ਚੈਨਲ ਯੂਨੀਕ ਡਿਜ਼ਾਇਨਰ, ਉਹਦੇ 'ਤੇ ਤੁਹਾਨੂੰ ਕੰਮ ਤੋਂ ਰਿਲੇਟਡ ਕੋਈ ਅੱਛੀ ਅੱਛੀ ਡਿਜ਼ਾਇਨਿੰਗ, ਅੱਛੇ ਅੱਛੇ ਖੂਬਸੂਰਤ ਪ੍ਰੋਜੈਕਟ ਜਿਹੜੇ ਨੇ ਘਰ, ਉਹ ਮਿਲਣਗੇ, ਉਹ ਵੀ ਤੁਸੀਂ ਵਿਜ਼ਿਟ ਕਰੋ। ਯੂਨੀਕ ਡਿਜ਼ਾਇਨਰ, ਠੀਕ ਹੈ, ਚੈਨਲ ਦਾ ਨਾਮ ਹੈ, ਉਹਦੇ 'ਤੇ ਮੇਰੇ ਲੱਗੇ ਹੋਏ ਨੇ, ਯੂ ਦਾ ਲੋਗੋ ਲੱਗਾ ਹੈਗਾ। ਇਹ ਬੈਡਰੂਮ ਆ, ਇੱਥੇ ਟਾਇਲ ਸਾਰੀ ਪਈ, ਸਟਾਕ ਜਿਹੜਾ ਆਇਆ ਹੈਗਾ, ਇਹ ਖਿੜਕੀ, ਇਹ ਵਾਲੀ ਫਿਰ ਅਲਮਾਰੀ ਇਹਦੀ। ਹੁਣ ਅਸੀਂ ਚੱਲਦੇ ਦੂਜੇ ਰੂਮ 'ਚ, ਠੀਕ ਹੈ। ਇੱਕ ਇਹਦਾ ਬੈਡਰੂਮ, ਇਹ ਗਲੀ ਦਿੱਤੀ ਹੋਈ ਪੈਸ਼ੀ ਹੋ ਗਲੀ, ਠੀਕ ਹੈ। ਇਹ ਬੈਡਰੂਮ ਇੱਕ, ਠੀਕ ਹੈ, ਤੁਸੀਂ ਦੇਖੋ ਇਹਦੇ 'ਤੇ ਅਲਮਾਰੀ, ਫਿਰ ਸਮਾਨ ਸਮੂਨ ਕਾਫੀ ਪਿਆ, ਰਸ਼ ਪਿਆ ਹੋਇਆ। ਹੁਣ ਅਸੀਂ ਚੱਲਦੇ ਹਾਂ ਜਿਹੜਾ ਸਾਰਾ ਸਾਡਾ ਸੀਨ ਆ ਬਾਹਰ, ਇੱਥੇ ਉਹਨਾਂ ਨੇ ਬਾਰਬੀਕਿਊ ਵੀ ਦਿੱਤਾ ਹੋਇਆ, ਕਿ ਜਿਸ ਤਰ੍ਹਾਂ ਅੱਜ ਕੱਲ੍ਹ ਦੇ ਦੌਰ ਦੇ ਲਿਹਾਜ਼ ਨਾਲ ਲੋਕ ਬੜੇ ਸ਼ੌਕੀਨ ਹੁੰਦੇ ਨੇ, ਅਤੇ ਉਹ ਬਾਰਬੀਕਿਊ ਕਰਦੇ ਨੇ, ਇਹ ਉਹ ਸਰਵੈਂਟ ਸੀ। ਇਹ ਜਿਹੜਾ ਏਰੀਆ ਵਾ, ਇੱਥੇ ਬਣੇਗਾ ਜੀ ਸਲੈਬ ਵਗੈਰਾ ਪੈ ਕੇ ਬਾਰਬੀਕਿਊ ਵਾਸਤੇ, ਲੋਕ ਇੱਥੇ ਚਿੱਕੇ ਛਿੱਕੇ ਬੋਟੀਆਂ ਇਸ ਤਰ੍ਹਾਂ ਦੇ ਕਰਨਗੇ, ਸ਼ਬ ਸ਼ਭਾ ਮਾਹੌਲ, ਇਹ ਫਿਰ ਬਹਿਣ ਠਹਿਣ ਵਾਸਤੇ। ਲਓ ਜੀ ਹੁਣ ਅਸੀਂ ਆਉਂਦੇ ਹਾਂ ਬਾਹਰ ਦਾ ਸਾਰਾ ਜਿਹੜਾ ਓਪਨ ਸੀ, ਉਹ ਸਾਡੇ ਜਮੂਰਾ ਮੋਹਸਨ ਸਾਹਿਬ ਜਿਹੜੇ 208 ਚੱਕਦੇ ਨੇ, ਠੀਕ ਹੈ। ਇਹ ਸਾਡਾ ਸਾਰਾ ਓਪਨ ਏਰੀਆ, ਜਿਹੜੀ ਛੱਤ ਕੰਪਲੀਟ, ਇੱਥੇ ਹਜੇ ਬਹੁਤ ਸਾਰਾ ਕੰਮ ਹੋਣਾ, ਟਾਇਲ ਵਰਕ ਹੋਣਾ, ਜੇ ਇੱਥੇ ਇੱਕ ਵਾਸ਼ਰੂਮ ਦਿੱਤਾ। ਹੁਣ ਆਹ ਦੇਖੋ, ਇਹ ਬਸ ਇਹ ਨਾ ਕੋਠੀ ਦਾ ਇਹਨਾਂ ਨੇ ਇੱਕ ਤਜਰਬੇ ਲਈ ਬਣਾਈ ਹੈ, ਢਾਲੀ ਬਣਾ ਲਈ, ਬਣਾ ਲਈ ਢਾਲੀ, ਬਣਾ ਲਈ ਢਾਲੀ, ਇਹ ਕੰਮ। ਅਤੇ ਇਹ ਸਾਰਾ ਜਿਹੜਾ ਵਾ ਸੇਨ ਓਪਨ, ਇੱਥੇ ਕੋਈ ਬੰਨੀਆਂ ਬੰਨੀਆਂ ਲੱਥਣ ਕਰੀਆਂ, ਪੂਰਾ ਪ੍ਰੋਟੋਕੋਲ ਹੋਏਗਾ ਇੱਥੇ। ਇਹ ਲਾਉਣ ਦੇ ਨੀਰੂ ਬਾਉਂਡਰ ਲਾ ਕੇ, ਬਸ ਇੰਜੀਨੀਅਰ ਸਾਡੇ 'ਤੇ ਕੰਮ ਬਸ਼ਰ ਦੇ, ਕਦੀ ਕੁਛ ਆਹ ਪਲਾਂਟਰ ਨੇ ਬਸ। ਪਹਿਲੇ ਲੋਕ ਕੀ ਕਰਦੇ ਸੀ, ਲੈਂਡ 'ਤੇ ਯਾਨੀ ਕਿ ਜ਼ਮੀਨ ਗਰਾਊਂਡ ਫਲੋਰ 'ਤੇ ਇੱਦਾਂ ਦੇ ਪੰਗੇ ਲੈਂਦੇ ਸੀ। ਹੁਣ ਲੋਕਾਂ ਨੇ ਕੀ ਕੀਤਾ, ਲੈਂਡ ਪਲਾਂਟਿੰਗ ਜਿਹੜੀ ਹੈ ਛੱਤਾਂ 'ਤੇ ਸ਼ੁਰੂ ਕਰ ਦਿੱਤੀ ਹੈ, ਕੰਕਰੀਟ 'ਤੇ ਬਣਾ ਕੇ, ਯਾਨੀ ਕਿ ਇਹਦੇ 'ਤੇ ਬੜਾ ਬਾਉਣ ਛਾਉਣ ਨੀਰੂ ਸ਼ੁਰੂ ਕਰ ਸਕੇ, ਇਸ ਤਰ੍ਹਾਂ ਦੇ ਪੰਗੇ ਪੁੱਠੇ ਲੈ ਕੇ ਪਲਾਂਟਰ ਬਣਾਏ ਨੇ।
ਤੇ ਬਿਸ਼ੱਕ ਭਾਵੇਂ ਮੱਛੀਆਂ ਛੱਡ ਲੈਣ ਦੇ ਵਿੱਚ ਯਾਨੀ ਕਿ ਇਹੋ ਜਿਹੇ ਕੰਮ ਨੇ ਅਤੇ ਹੁਣ ਇਹ ਸੀ ਸਾਡਾ ਕੰਮ, ਹੁਣ ਅਸੀਂ ਵਲੋਗਿੰਗ ਇੰਨੀ ਕਰ ਲਈ, ਹੁਣ ਚੱਲਦੇ ਹਾਂ ਥੱਲੇ, ਥੱਲੇ ਜਾ ਕੇ ਫਿਰ ਵੀਡੀਓ ਕਰਦੇ ਹਾਂ ਖਤਮ। ਅਤੇ ਮੇਰੀ ਵੀਡੀਓ ਚੰਗੀ ਲੱਗੀ ਹੋਏ ਮਿਹਰਬਾਨੀ ਹੈ, ਮਿਹਰਬਾਨੀ ਤੁਹਾਡੇ ਅੱਗੇ ਰਿਕੁਐਸਟ ਆ ਭਰਾਵਾਂ, ਵੀਰਾਂ, ਭੈਣਾਂ, ਦੋਸਤਾਂ, ਯਾਰਾਂ, ਬੇਲੀਆਂ, ਬਾਈਆਂ, ਬੁੱਢਿਆਂ, ਚਾਚਿਆਂ, ਤਾਇਆਂ, ਸਹੇਲੀਆਂ, ਬੇਲੀਆਂ, ਮਾਈਆਂ, ਚਾਚੀਆਂ, ਜਿੰਨੀਆਂ ਵੀ ਹੈ, ਉਹਨਾਂ ਨੂੰ ਰਿਕੁਐਸਟ ਆ ਜਿਹੜੇ ਜਿਹੜੇ ਵੇਖਣ ਡੇ ਨੇ ਮਿਹਰਬਾਨੀ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਵੀਡੀਓ ਜਿਹੜੀ ਹੈ ਐਂਡ ਤੱਕ ਵੇਖਿਆ ਵੇਖਿਆ ਕਰੋ, ਮੈਂ ਐਂਡ 'ਤੇ ਕਹਿ ਰਿਹਾ। ਅਤੇ ਮਿਹਰਬਾਨੀ ਸਬਸਕ੍ਰਾਈਬ, ਲਾਈਕ ਬਟਨ ਯਾਨੀ ਕਿ ਜਿਹੜਾ ਵਾ, ਅਤੇ ਬੈੱਲ ਆਈਕਨ ਵੀ ਦਬਾਇਓ ਤਾਂ ਕਿ ਤੁਹਾਨੂੰ ਇਸ ਤਰ੍ਹਾਂ ਦੀਆਂ ਹੋਰ ਅੱਛੀਆਂ ਅੱਛੀਆਂ ਵੀਡੀਓਜ਼ ਮਿਲਣ ਵੇਖਣ ਨੂੰ। ਅਤੇ ਉਮੀਦ ਕਰਦਾ ਤੁਹਾਨੂੰ ਇਹ ਵੀ ਵੀਡੀਓ ਅੱਛੀ ਲੱਗੀ ਹੋਏਗੀ, ਅਤੇ ਕਮੈਂਟਾਂ ਵੀ ਕਰਿਆ ਕਰੋ ਥੱਲੇ, ਠੀਕ ਆ, ਕਿ ਕੀ ਕੁਛ ਤੁਹਾਨੂੰ ਲੱਭਦਾ ਵੇਖਣ ਨੂੰ, ਮਜ਼ਾ ਆਉਂਦਾ ਨਹੀਂ ਆਉਂਦਾ, ਅੱਛਾ ਲੱਗਦਾ ਬੁਰਾ ਲੱਗਦਾ, ਜੋ ਵੀ ਹੈ ਮਿਹਰਬਾਨੀ ਦੱਸਿਆ ਕਰੋ। ਇੱਥੇ ਨਾ ਆਬਸ਼ਾਰਾਂ ਬਣਨੀਆਂ, ਪਤਾ ਨਹੀਂ ਕੀ ਕੁਛ ਬਣਨਾ, ਮੈਂ ਪਹਿਲੀਆਂ ਗੱਲਾਂ ਬਾਅਦ 'ਚ ਕਰਦੀ। ਲਓ ਯਾਰ ਸਾਡਾ ਸਾਈ ਉੱਤੇ ਪਟੀਨ ਬਣਾ ਕੇ ਖਾ ਛੱਡਦਾ, ਇੱਦਾਂ ਹੀ ਖਾ ਛੱਡਣੀ। ਉਹ ਭਾਈ ਸਾਡੇ ਆ ਰਹੇ ਨੇ ਹੋ ਨਿਹਾਰ, ਅਰਫਾਨ ਮਿਸਤਰੀ ਡੋਗਰ ਸਾਹਿਬ ਨੇ, ਇਹ ਪਲਾਂਟ ਇਹ ਬਣਾ ਰਹੇ ਨੇ, ਠੀਕ ਆ, ਵਿਹਲੇ ਰਹਿਣ ਤੋਂ, ਸਾਰੀ ਦਿਹਾੜੀ ਵਿਹਲੇ ਰਹਿਣਾ। ਹਾਂਜੀ, ਬਸ ਇੱਦਾਂ ਫਿਰਦੇ ਆ, ਤੁਰ ਲਿਆ, ਬਸ ਆ ਜਾ ਕੇ ਵਾਸ਼ਰੂਮ 'ਚ ਹੋਆ ਇਹ ਗੱਲਾਂ ਇਸ ਕੋਲ। ਥੱਲੇ ਸਾਡੇ ਬੈਠੇ ਰਾਣਾ ਇਸ਼ਤਿਆਕ ਅਹਿਮਦ ਗੁੱਜਰ, ਸਵਰ ਨਹੀਂ ਮਾਰਨੀ, ਪਹਿਲਾਂ ਕਹਿ ਰਿਹਾ ਵੀਡੀਓ ਯੂਟਿਊਬ ਤੇ ਜਾਣੀ। ਹਾਂ, ਰਾਣਾ ਇਸ਼ਤਿਆਕ ਅਹਿਮਦ ਗੁੱਜਰ ਬੈਠੇ ਹੋਏ ਨੇ, ਉਹਨਾਂ ਨੂੰ ਮਿਲਾਨੇ ਤਾਂ, ਆਪਣੀ ਤਰਫੋਂ ਚਾਹ ਵੀ ਦੇ ਰਹੇ ਨੇ, ਬਿਸਕਿਟ ਵੀ ਦੇ ਰਹੇ ਨੇ। ਓਏ ਹੋਏ ਹੋਏ, ਅੱਛਾ ਜੀ, ਕਿਆ ਆ ਕੇ ਦੇਖ ਸਕਦੇ ਹੋ ਲਾਈਫ। ਚਲੋ ਜੀ, ਥੱਲੇ ਚੱਲਦੇ ਹਾਂ, ਹੈਂ, ਚਲੋ ਜੀ, ਅਸੀਂ ਵੀ ਇਨਸ਼ਾਅੱਲਾ ਕੰਮ ਕਰਦੇ ਹਾਂ ਆਪਣਾ, ਹੁਣ ਅਸੀਂ ਚੱਲ ਧਿਆਨ ਨਾਲ, ਮੈਂ ਡੇਗੀ ਨਾ ਜਾਵਾਂ, ਵੇਖੋ ਗੱਲਾਂ ਮੁਗਲ ਨਾ ਬਣ ਜਾਏ। ਲਓ ਜੀ, ਉਹ ਭਾਈ ਅੱਜ ਪਰਾਡੋ, ਮੈਂ ਤੁਹਾਨੂੰ ਅੱਜ ਪਰਾਡੋ ਦਾ ਵਿਜ਼ਿਟ ਕਰਾਉਂਦਾ, ਭੈਣ ਚੋਂ V8 ਤੋਂ V10 ਆ ਗਈ ਆ, ਮੈਂ ਕਹਿੰਦਾ ਨਾ ਪੈਟਰੋਲ ਦੀ ਟੈਨਸ਼ਨ, ਨਾ ਕੋਈ ਟੈਂ ਗਰਮੀ ਦੀ, ਨਾ ਸਰਦੀ ਦੀ, ਕਿਆ ਬਾਤ ਹੈ, ਜ਼ਿੰਦਗੀ 'ਚ ਤੁਸੀਂ ਅੱਜ ਤੱਕ ਵੇਖੀ ਨਹੀਂ ਹੋਣੀ ਅਸੀਂ ਪਰਾਡੋ ਬਗੈਰ ਪੈਟਰੋਲ ਤੋਂ ਚੱਲਣ ਵਾਲੀ, ਤੁਹਾਨੂੰ ਅੱਜ ਵਾਉਂਦੇ ਹਾਂ ਮੈਨੂਅਲ ਇੰਜਣ, ਅੱਜ ਵਾਉਂਦੇ ਭਾਈ ਇਹਨਾਂ ਨੇ ਪਰਾਡੋ V10 ਜਿਹੜੀ ਆਈ ਕੋਈ ਨਹੀਂ ਮਾਰਕੀਟ 'ਚ, ਅਸੀਂ ਲਿਆਂਦੀ ਜੇ ਉਹ ਜੇ ਇਹ ਵਾਲੀ ਪਰਾਡੋ V10, ਵੇਖੋ ਪੈਡਲ ਮਾਰੋ ਜਿੱਥੇ ਮਰਜ਼ੀ ਭਜਾਈ ਫਿਰ, ਨਾ ਤੇਲ ਦੀ ਟੈਨਸ਼ਨ ਹੈ, ਨਾ ਕੋਈ ਗੱਲ, ਨਾ ਬਾਤ, ਤੁਸੀਂ ਪਾਣੀ ਪਾਓ ਮਸਾਲੇ 'ਚ ਅਤੇ ਤੇਲ ਲਿਆਓ ਇੱਥੇ। ਹੁਣ ਤੁਹਾਨੂੰ ਵਿਜ਼ਿਟ ਕਰਨੇ ਆ ਜੀ ਯੂਨਿਟ ਸਾਹਿਬ ਦਾ, ਇਹ ਬਸ ਫੋਨ ਨੂੰ ਲੱਗੇ ਹੋਏ ਨੇ, ਇਹਨਾਂ ਨੂੰ ਕੰਮ ਹੋਵੇ ਕੋਈ ਨਹੀਂ, ਵਿਹਲਿਆਂ ਨੂੰ ਬੱਤੀ ਬੰਦ ਦਾ ਕੰਮ ਵੀ ਕਰਨਾ, ਸਾਰਾ ਕੰਮ ਪਲੇ ਤਾਂ ਕਰ, ਓਪਨ ਤਾਂ ਕਰ, ਓਹੋ ਪਲੇ ਪਲੇ ਹੋਈ ਹੈ ਯਾਰ, ਉਹ ਵੇਖਿਆ ਚੱਲਣ ਤਾਂ ਰਹੀ ਹੈ, ਥੋੜ੍ਹੀ ਜਿਹੀ ਰਹਿ ਗਈ ਬਸ, ਅਤੇ ਅਸੀਂ ਕਰਦੇ ਹਾਂ ਵੀਡੀਓ ਦਾ ਐਂਡ, ਹੁਣ ਅਸੀਂ ਕੋਠੀਆਂ ਹੋ ਗਏ ਹਾਂ ਬਾਹਰ, ਹੁਣ ਵੀਡੀਓ ਵੀ ਐਂਡ ਹੈ ਤਾਂ ਕੋਠੀਆਂ ਵੀ ਬਾਹਰ। ਇਹ ਸਾਡੇ ਭਾਈ ਅਸੀਂ ਨੇ ਬਣਾਉਂਦੇ ਨੇ ਵੀਡੀਓ, ਵੀਡੀਓ ਕਹਿਣ ਡਿਆ ਵਾ, ਬਣਾਉਂਦੇ ਨੇ ਆਪਣਾ ਬਿਜਲੀ ਦਾ ਪੰਗਾ ਪੁੰਗਾ, ਅਤੇ ਚਲੋ ਠੀਕ ਆ, ਹੁਣ ਅੱਲਾ ਹਾਫੀਜ਼, ਇਨਸ਼ਾਅੱਲਾ ਤਾਂ ਕਦੀ ਅਗਲੀ ਵੀਡੀਓ ਮਿਲਾਂਗੇ, ਬਾਏ ਬਾਏ।